ਜਦੋਂ ਸਿੱਖੀ ਸ਼ੁਰੂ ਹੋਈ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨੇ ਹਮੇਸ਼ਾ ਭਲਾ ਹੀ ਚਾਹਿਆ, ਕਿਸੇ ਵੀ ਜਾਤ ਦਾ ਹੋਵੇ ਕਦੇ ਜਾਤ ਵਿਤਕਰਾ ਨਹੀਂ ਕੀਤਾ। ਜਿੱਦਾਂ ਭਾਈ ਕਨ੍ਹੱਈਆ ਜੀ ਦੁਸ਼ਮਣਾਂ ਨੂੰ ਵੀ ਪਾਣੀ ਪਾਉਂਦੇ ਰਹੇ, ਸਾਡਾ ਇੱਕ ਇੱਕ ਮਕਸਦ ਆ, ਅਸੀਂ ਵੀ ਐਡੇ ਵੱਡੇ ਦਾਨੀਆਂ ਦੀ ਜਿਹਨੇ ਪੁੱਤਰਾਂ ਦਾ ਦਾਨ ਕਰਤਾ, ਸਰਬੰਸ ਮਾਰਤਾ, ਉਹਨਾਂ ਦੇ ਪ੍ਰਥਾਏ ਆਪਣੇ ਸ਼ਰਧਾ ਦੇ ਪੁਰਾਣੇ ਪੇਸ਼ ਕਰੀਏ, ਸਾਡਾ ਇਹੀ ਮਕਸਦ। ਸੁਖੰਡਾ ਇੱਕ ਸਿੱਖ ਪੰਥ ਦਾ ਨਿਸ਼ਾਨ ਆ ਕਿ ਜਿਹੜਾ ਵੀ ਦੀਨ ਦੁਖੀ ਹੈ ਚੱਲ ਕੇ ਗੁਰੂ ਘਰ ਦੇ ਵਿੱਚ ਆਵੇ, ਹਰ ਇੱਕ ਦੀ ਮਦਦ ਕੀਤੀ ਜਾਵੇ। ਸਾਡੇ ਸਿੱਖ ਪੰਥ ਦਾ ਖਾਲਸੇ ਦਾ ਚਿੰਨ੍ਹ ਹੈ ਖੰਡਾ। ਉਹ ਖੰਡਾ ਖੜਕੂ ਖਾਲਸੇ ਦਾ ਨਗਾਰੇ ਵੱਜਣੇ, ਨਗਾਰੇ ਵੱਜਣੇ, ਕਿਉਂਕਿ ਕਿਹਾ ਗਿਆ ਬੈਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਛੋਟੇ ਵੀਰ ਕੁਲਦੀਪ ਕੌਰ ਜੀ ਨੇ ਖਾਲਸਾ ਪੰਥ 'ਤੇ ਗਾਣਾ ਰਿਲੀਜ਼ ਕਰ ਰਹੇ ਅੱਜ ਅਸੀਂ, ਅਤੇ ਜਿਹਨਾਂ ਨੂੰ ਲਿਖਿਆ ਕਲਾ ਜਸੜਾ ਜੀ ਨੇ, ਅਤੇ ਗਾਣਾ ਕੁਛ ਇੱਦਾਂ ਜਿਵੇਂ ਆਪਣੇ 84 ਦਾ ਕਾਂਡ ਹੋਇਆ, 78 ਦਾ ਹੋਇਆ, 'ਤੇ ਬਰਗਾੜੀ ਦਾ ਹੋਇਆ, ਉਹਨਾਂ ਸਿੰਘ ਸ਼ਹੀਦਾਂ ਨੂੰ ਸਮਰਪਿਤ ਗਾਣਾ। ਮੈਨੂੰ ਲੱਗਦਾ ਹੈ ਬਹੁਤ ਵਧੀਆ ਇਹਨਾਂ ਨੇ ਗਾਇਆ, ਅਤੇ ਸੁਣੋਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੁਹਾਡਾ ਆਪਣਾ ਕਾਲਾ ਜਸੜਾ, ਅੱਜ ਅਸੀਂ ਖੰਡਾ ਖਾਲਸੇ ਦਾ ਚਿੰਨ੍ਹ ਖੰਡਾ ਸ਼ਹੀਦਾਂ ਨੂੰ ਸਮਰਪਿਤ ਗਾਣਾ ਰਿਲੀਜ਼ ਕਰਨ ਜਾ ਰਹੇ ਹਾਂ। ਚਾਚਾ ਜੀ ਮੇਵਾ ਸਿੰਘ ਪਾਲੀਆ ਬਹੁਤ ਵਧੀਆ ਕਮਿਸ਼ਨਰ ਨੇ, ਇਹਨਾਂ ਤੋਂ ਅਸੀਂ ਰਿਲੀਜ਼ ਕਰਾਇਆ ਖੰਡਾ ਗਾਣਾ। ਕੁਲਦੀਪ ਤੂਰ ਜੀ ਬਹੁਤ ਵਧੀਆ ਸਿੰਗਰ ਹੈ, ਬੁਲੰਦ ਆਵਾਜ਼ ਦੇ ਮਾਲਕ ਹੈ, ਇਹਨਾਂ ਨੇ ਗਾਇਆ। ਮੇਰੇ ਲਿਰਿਕਸ ਹੈ, ਅਤੇ ਜਸ਼ ਮੀਡੀਆ ਹਰਪਾਲ ਜੀ ਸਾਡੇ ਡਾਇਰੈਕਟਰ ਹੈ, ਜਗਮੀਤ ਧਿਮਾਨ ਇਹ ਸਾਡੇ ਐਡੀਟਰ ਵੀ ਹੈ ਅਤੇ ਕੈਮਰਾਮੈਨ ਵੀ ਹੈ। ਇਹ ਗਾਣਾ ਅਸੀਂ ਸ਼ੂਟ ਕਰਿਆ 78-84 ਬਰਗਾੜੀ 'ਤੇ, ਇਹ ਸ਼ਹੀਦਾਂ ਨੂੰ ਇਹ ਗਾਣਾ ਸਮਰਪਿਤ ਹੈ। ਆਸ ਕਰਦਾ ਤੁਸੀਂ ਪਸੰਦ ਕਰੇਂਗੇ, ਸਪੋਰਟ ਕਰੇਂਗੇ, ਖਾਲਸੇ ਨਾਲ ਜੋ ਧੱਕੇਸ਼ਾਹੀਆਂ ਹੁੰਦੀਆਂ ਹੋ ਰਹੀਆਂ ਹੋਈਆਂ ਉਹ ਅਸੀਂ ਦੱਸੀਆਂ। ਧੰਨਵਾਦ।